ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਪੰਜਵਾ। ਨਾਮ ਧਿਆਏ ਸੋ ਸੁਖੀ, ਤਿਸ ਮੁਖ ਉਜਲ ਹੋਏ, ਪੂਰੇ ਗੁਰ ਤੇ ਪਾਈਐ ਪ੍ਰਗਟ ਸਭਨੀ ਲੋਏ। ਸਾਧ ਸੰਗਤ ਕੈ ਘਰ ਵਸੈ, ਏਕੋ ਸੱਚਾ ਸੋਏ। ਮੇਰੇ ਮਨ ਹਰ ਹਰ ਨਾਮ ਧਿਆਏ, ਨਾਮ ਸਹਾਈ ਸਦਾ ਸੰਗ, ਆਗੈ ਲੈ ਛਡਾਏ ਰਹਾਉ। ਦੁਨੀਆ ਕੀਆ ਵਡਿਆਈਆ, ਕਵਣੈ ਆਵਹਿ ਕਾਮ, ਮਾਇਆ ਕਾ ਰੰਗ ਸਭ ਫਿੱਕਾ, ਜਾਤੋ ਬਿਨਸ ਨਿਦਾਨ। ਹਾਂਜੀ, ਇੱਥੇ ਨਿਦਾਨ ਬੋਲਣਾ, ਨਿਦਾਨ ਨੀ ਕਹਿ ਦੇਣਾ। ਮਾਇਆ ਕਾ ਰੰਗ ਸਭ ਫਿੱਕਾ, ਜਾਤੋ ਬਿਨਸ ਨਿਦਾਨ। ਜਾ ਕੈ ਹਿਰਦੈ ਹਰ ਵਸੈ, ਸੋ ਪੂਰਾ ਪ੍ਰਧਾਨ, ਸਾਧੂ ਕੀ ਹੋ ਰੇਣੁਕਾ। ਇਹਨੂੰ ਹੋ ਨੀ ਕਹਿ ਦੇਣਾ, ਜਿਸ ਤਰ੍ਹਾਂ ਉਚਾਰਿਆ ਇਸ ਤਰ੍ਹਾਂ ਬੋਲਣਾ, ਸਾਧੂ ਕੀ ਹੋ ਰੇਣੁਕਾ। ਆਪਣਾ ਆਪ ਤਿਆਗ, ਉਪਾਵ ਸਿਆਣਪ ਸਗਲ ਛੱਡ, ਗੁਰ ਕੀ ਚਰਨੀ ਲਾਗ, ਤਿਸਹਿ ਪ੍ਰਾਪਤ ਰਤਨ ਹੋਏ। ਜਿਸ ਮਸਤਕ ਹੋਵੈ ਭਾਗ, ਤਿਸਹਿ ਪ੍ਰਾਪਤ ਭਾਈ ਹੋ। ਹਾਂਜੀ, ਭਾਈ ਤੇ ਹੋ ਦੇ ਵਿੱਚ ਡੈਸ਼ ਦੇ ਦੇਣੀ ਹੈ, ਪਾਠ ਇਕੱਠਾ ਹੀ ਹੈ। ਭਾਈ ਹੋ ਨੀ, ਭਾਈਓ ਨੀ ਕਹਿ ਦੇਣਾ, ਭਾਈ ਹੋ। ਤਿਸਹਿ ਪ੍ਰਾਪਤ ਭਾਈ ਹੋ, ਜਿਸ ਦੇਵੈ ਪ੍ਰਭ ਆਪ, ਸਤਿਗੁਰ ਕੀ ਸੇਵਾ ਸੋ ਕਰੇ। ਜਿਸ ਬਿਨਸੈ ਹਉਮੈ ਤਾਪ, ਨਾਨਕ ਕੌ ਗੁਰ ਭੇਟਿਆ। ਜਿਵੇਂ ਦੋ ਕੱਕੇ ਹੈ ਨਾ, ਨਾਨਕ ਕੌ, ਇਹ ਦੋਵੇਂ ਸ਼ੁੱਧ ਬੋਲਨੇ ਆ। ਨਾਨਕ ਕੌ ਨੀ ਕਹਿ ਦੇਣਾ, ਨਾਨਕ ਕੌ। ਨਾਨਕ ਕੌ ਗੁਰ ਭੇਟਿਆ, ਬਿਨਸੇ ਸਗਲ ਸੰਤਾਪ। ਸ੍ਰੀ ਰਾਗ ਮਹੱਲਾ ਪੰਜਵਾ। ਇੱਕ ਪਛਾਣੂ ਜੀ ਅਕਾ, ਇੱਕੋ ਰੱਖਣ ਹਾਰ, ਇੱਕ ਸਕਾ ਮਨ ਆਸਰਾ, ਇੱਕੋ ਪ੍ਰਾਣ ਆਧਾਰ, ਤਿਸ ਸਰਣਾਈ ਸਦਾ ਸੁਖ, ਪਾਰ ਬ੍ਰਹਮ ਕਰਤਾਰ। ਮਨ ਮੇਰੇ ਸਗਲ ਉਪਾਵ ਤਿਆਗ, ਗੁਰ ਪੂਰਾ ਆਰਾਦ ਨਿਤ, ਇੱਕ ਸਕੀ ਲਿਵ ਲਾਗ ਰਹਾਉ। ਇੱਕੋ ਭਾਈ ਮਿੱਤ ਇੱਕ, ਇੱਕੋ ਭਾਈ ਮਿੱਤ ਇੱਕ, ਇੱਕੋ ਭਾਈ ਮਿੱਤ ਇੱਕ, ਇੱਕੋ ਇੱਕੋ ਮਾਤ ਪਿਤਾ, ਇੱਕ ਸਕੀ ਮਨ ਟੇਕ ਹੈ, ਜਿਨ ਜੀਉ ਪਿੰਡ ਦਿੱਤਾ, ਸੋ ਪ੍ਰਭ ਮਨ ਹੁਨਾ ਵਿਸਰੈ, ਜਿਨ ਸਭ ਕਿਛ ਵਸ ਕੀਤਾ। ਹਾਂਜੀ, ਜਿਨ ਸਭ ਕਿਛ ਵਸ ਕੀਤਾ, ਘਰ ਇੱਕੋ ਬਾਹਰ ਇੱਕੋ। ਕੀਤਾ ਕੀਤਾ ਨਾ, ਇਹਨੂੰ ਕੀਤਾ ਬਿਹਾਰੀ ਨਾਲ ਦੀਰਘ ਬੋਲਣਾ, ਜਿਨ ਸਭ ਕਿਛ ਵਸ ਕੀਤਾ। ਆਪਾਂ ਕਈ ਵਾਰ ਨਾ ਕੀਤਾ ਬੋਲ ਜਾਂਦੇ ਹਾਂ। ਘਰ ਇੱਕੋ ਬਾਹਰ ਇੱਕੋ, ਖਾਨ ਥਨੰਤਰ ਆਪ, ਜੀ ਜੰਤ ਸਭ ਜਿਨ ਕੀਏ, ਆਠ ਪਹਿਰ ਤਿਸ ਜਾਪ, ਇਕਸ ਸੇਤੀ ਰਤਿਆ, ਨਾ ਹੋਵੀ ਸੋਗ ਸੰਤਾਪ, ਪਾਰ ਬ੍ਰਹਮ ਪ੍ਰਭ ਟੇਕ ਹੈ। ਪਾਰ ਬ੍ਰਹਮ ਪ੍ਰਭ ਏਕ ਹੈ, ਪਾਰ ਬ੍ਰਹਮ ਪ੍ਰਭ ਏਕ ਹੈ, ਦੂਜਾ ਨਾਹੀ ਕੋਇ, ਜੀਉ ਪਿੰਡ ਸਭ ਤਿਸ ਕਾ, ਜੋ ਤਿਸ ਭਾਵੈ ਸੋ ਹੋਇ, ਗੁਰ ਪੂਰਾ ਪੂਰਾ ਭਇਆ, ਜਪ ਨਾਨਕ ਸੱਚਾ ਸੋਇ। ਸ੍ਰੀ ਰਾਗ ਮਹੱਲਾ ਪੰਜਵਾ।
ਜਿਨ੍ਹਾਂ ਸਤਿਗੁਰ ਸਿਓ ਚਿੱਤ ਲਾਇਆ ਸੇ ਪੂਰੇ ਪ੍ਰਧਾਨ ਜਿਨ ਕੋ ਆਪ ਦਇਆਲ ਹੋਏ ਤਿਨ ਉਪਜੈ ਮਨ ਗਿਆਨ ਜਿਨ ਕੋ ਸਤਮਸਤਕ ਲਿਖਿਆ ਜਿਨ ਕੋ ਮਸਤਕ ਲਿਖਿਆ ਜਿਨ ਕੋ ਮਸਤਕ ਲਿਖਿਆ ਤਿਨ ਪਾਇਆ ਹਰ ਨਾਮ ਮਾਨ ਮੇਰੇ ਏਕੋ ਨਾਮ ਧਿਆਇ ਧਿਆਨ ਨਾਲ ਬਸ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਕਈ ਵਾਰ ਅਸੀਂ ਨਾ ਹਰਨਾਮ ਗੁਰਨਾਮ ਇਹ ਇਕੱਠੇ ਕਹਿ ਦਿੰਦੇ ਹਾਂ ਹਰ ਨਾਮ ਗੁਰ ਨਾਮ ਐ ਬੋਲਨੇ ਆ ਪਦ ਸਰਬ ਸੁਖਾ ਸੁਖ ਉਪਜੈ ਦਰਗਹਿ ਪੈਦਾ ਜਾਇ ਰਹਾਉ ਜਨਮ ਮਰਨ ਕਾ ਭਉ ਗਇਆ ਭਾਉ ਭਗਤ ਗੋਪਾਲ ਭਗਤ ਨਾ ਥੋੜਾ ਜਿਹਾ ਸ਼ੁੱਧ ਹੀ ਬੋਲਣਾ ਭਗਤ ਨੀ ਕਹਿ ਦੇਣਾ ਧੱਦਾ ਲੱਗ ਜਾਂਦਾ ਭਗਤ ਭਗਤ ਤ ਦੀ ਆਵਾਜ਼ ਆਉਣੀ ਚਾਹੀਦੀ ਹੈ ਭਗਤ ਜਨਮ ਮਰਨ ਕਾ ਭਉ ਗਇਆ ਭਾਉ ਭਗਤ ਗੋਪਾਲ ਸਾਧੂ ਸੰਗਤ ਨਿਰਮਲਾ ਆਪ ਕਰੇ ਪ੍ਰਤਪਾਲ ਜਨਮ ਮਰਨ ਕੀ ਮਲ ਕੱਟੀ ਹੈ ਗੁਰ ਦਰਸ਼ਨ ਦੇਖ ਨਿਹਾਲ ਇਹ ਮਲ ਪੋਲਾ ਹੀ ਬੋਲਣਾ ਮਲ ਨੀ ਕਹਿ ਦੇਣਾ ਜੇ ਮਲ ਕਹਿ ਦਿੱਤਾ ਤਾਂ ਉਹਦਾ ਬਣ ਜਾਣਾ ਪਹਿਲਵਾਨ ਘੋਲੀ ਤੇ ਮਲ ਦਾ ਅਰਥ ਹੁੰਦਾ ਮੈਲ ਥਾਨ ਥਨੰਤਰ ਰਵ ਰਹਿਆ ਪਾਰ ਬ੍ਰਹਮ ਪ੍ਰਭ ਸੋਏ ਸਭਨਾ ਦਾਤਾ ਏਕ ਹੈ ਦੂਜਾ ਨਾਹੀ ਕੋਏ ਤਿਸ ਸਰਨਾਈ ਛੁੱਟੀ ਹੈ ਕੀਤਾ ਲੋੜੇ ਸੋ ਹੋਏ ਜਿਨ ਮਨ ਵਸਿਆ ਪਾਰ ਬ੍ਰਹਮ ਇਹ ਵੀ ਜਿਨ ਤੇ ਯਮਕ ਲਾ ਦੇਣੀ ਹੈ ਇਹਨੂੰ ਜਿਨ ਮਨ ਨੀ ਕਹਿ ਦੇਣਾ ਜਿਨ ਮਨ ਵਸਿਆ ਪਾਰ ਬ੍ਰਹਮ ਸੇ ਪੂਰੇ ਪ੍ਰਧਾਨ ਤਿਨ ਕੀ ਸੋਭਾ ਨਿਰਮਲੀ ਪ੍ਰਗਟ ਭਈ ਜਹਾਨ ਜਿਨੀ ਮੇਰਾ ਪ੍ਰਭ ਧਿਆਇਆ ਨਾਨਕ ਤਿਨ ਕੁਰਬਾਨ ਸ੍ਰੀ ਰਾਗ ਮਹੱਲਾ ਪੰਜਵਾ ਮਿਲ ਸਤਿਗੁਰ ਸਭ ਦੁੱਖ ਗਇਆ ਹਰ ਸੁਖ ਵਸਿਆ ਮਨ ਆਏ ਅੰਤਰ ਜੋਤ ਪ੍ਰਗਾਸੀਆ ਇਹ ਪ੍ਰਗਾਸੀਆ ਰਾਰੇ ਨਾਲ ਨੀ ਬੋਲਣਾ ਇਹਨੂੰ ਹੇਠਾਂ ਪ੍ਰਗਾਸੀਆ ਛੇਤੀ ਬੋਲਣਾ ਅੰਤਰ ਜੋਤ ਪ੍ਰਗਾਸੀਆ ਅੰਤਰ ਜੋਤ ਪ੍ਰਗਾਸੀਆ ਏਕਸ ਸਿਉ ਲਿਵ ਲਾਏ ਮਿਲ ਸਾਧੂ ਮੁਖ ਉਜਲਾ ਪੂਰਬ ਲਿਖਿਆ ਪਾਏ ਗੁਣ ਗੋਵਿੰਦ ਨਿਤ ਗਾਵਣੇ ਨਿਰਮਲ ਸਾਚਾ ਨਾਇ ਮੇਰੇ ਮਨ ਗੁਰ ਸਭ ਦੀ ਸੁਖ ਹੋਏ ਗੁਰ ਪੂਰੇ ਕੀ ਚੱਕਰੀ ਬਿਰਥਾ ਜਾਇ ਨਾ ਕੋਇ ਰਹਾਉ ਮਨ ਕੀਆ ਇੱਛਾ ਪੂਰੀਆ ਇੱਥੇ ਇੱਛਾ ਬਿੰਦੀ ਨਾਲ ਆ ਗਿਆ ਇੱਥੇ ਬਿੰਦੀ ਨਾਲ ਹੀ ਉਚਾਰਨ ਕਰਨਾ ਜਿੱਥੇ ਇੱਛਾ ਆਵੇ ਉੱਥੇ ਇੱਛਾ ਹੀ ਬੋਲਣਾ ਹੈ ਪਾਇਆ ਨਾਮ ਨਿਧਾਨ ਮਨ ਕੀਆ ਇੱਛਾ ਪੂਰੀਆ ਪਾਇਆ ਨਾਮ ਨਿਧਾਨ ਅੰਤਰ ਜਾਮੀ ਸਦਾ ਸੰਗ ਕਰਨਾ ਹਾਰ ਪਛਾਣ ਗੁਰ ਪ੍ਰਸਾਦੀ ਮੁਖ ਉਜਲਾ ਜਪ ਨਾਮ ਦਾਨ ਇਸਨਾਨ ਇਹ ਉਜਲਾ ਜਿਹੜਾ ਨਾ ਦੁਲੈਂਕੜ ਨਾਲ ਹੀ ਉਚਾਰਨ ਕਰਨਾ ਉਜਲਾ ਨੀ ਕਹਿਣਾ ਉਜਲਾ ਕਾਮ ਕ੍ਰੋਧ ਲੋਭ ਬਿਨਸਿਆ ਤਜਿਆ ਸਭ ਅਭਿਮਾਨ ਪਾਇਆ ਲਾਹਾ ਲਾਭ ਨਾਮ ਪੂਰਨ ਹੋਏ ਕਾਮ ਕਰ ਕਿਰਪਾ ਪ੍ਰਭ ਮੇਲਿਆ ਦੀਆ ਆਪਣਾ ਨਾਮ ਆਵਣ ਜਾਣਾ ਰਹਿ ਗਇਆ ਆਵਣ ਜਾਣਾ ਪਾਠ ਹੈ ਨਾ ਇਹ ਸੰਬੰਧਕ ਪਾਠ ਹੈ ਆਵਣ ਜਾਣਾ ਰਹਿ ਗਇਆ ਆਵਣ ਜਾਣਾ ਰਹਿ ਗਿਆ ਨੀ ਜਾਣਾ
ਆਵਣ ਜਾਣਾ ਰਹਿ ਗਿਆ। ਆਪ ਹੋਆ ਮਿਹਰਵਾਨ, ਸੱਚ ਮਹਿਲ ਘਰ ਪਾਇਆ, ਗੁਰ ਕਾ ਸ਼ਬਦ ਪਛਾਣ। ਗੁਰਕਾ ਨੀ ਕਹਿ ਦੇਣਾ, ਇਹ ਸਾਰੇ ਪਾਠ ਧਿਆਨ ਰੱਖਣੇ ਹਨ। ਗੁਰਕਾ ਗੁਰਕੀ, ਜਮਕਾ ਜਮਕੀ, ਹਰਕਾ ਹਰਕੀ, ਇਉਂ ਨੀ ਬੋਲਣੇ। ਗੁਰ ਕਾ, ਜਮ ਕਾ, ਹਰ ਕਾ, ਹਰ ਕੀ, ਗੁਰ ਕੀ, ਇਸ ਤਰ੍ਹਾਂ ਨਖੇਰ ਕੇ ਪੜ੍ਹਨੇ ਹਨ। ਭਗਤ ਜਨਾ ਕਾ ਰੱਖਦਾ ਆਪਣੀ ਕਿਰਪਾ ਧਾਰ, ਹਲਤ ਪਲਤ ਮੁਖ ਉਜਲੇ, ਸਾਚੇ ਕੇ ਗੁਣ ਸਾਰ, ਆਠ ਪਹਿਰ ਗੁਣ ਸਾਰ ਦੇ। ਜਿਹੜਾ ਪਹਿਰ ਹੀ ਉਚਾਰਨ ਕਰਨਾ, ਅੱਜ ਕੱਲ ਨਵੀਨ ਜਿਹੜੇ ਨੇ ਨਾ, ਉਹ ਪਹਿਰ ਉਚਾਰਨ ਕਰਾਉਂਦੇ ਨੇ, ਇਸ ਕਰਕੇ ਸੰਪਰਦਾ ਦੇ ਵਿੱਚ ਇਹਦਾ ਉਚਾਰਨ ਪਹਿਰ ਹੀ ਕਰਨਾ ਕਰਾਇਆ ਜਾਂਦਾ। ਜਿੰਨੇ ਵੀ ਜਿਹੜੇ ਉਚਾਰਨ ਹਨ, ਸਹਿਸ ਨਮਹ, ਲਾਹੌਰ ਸਹਿਰ ਜਹਿਰ ਕਹਿਰ ਸਵਾ ਪਹਿਰ, ਉਹਨੂੰ ਲਾਹੌਰ ਸਹਿਰ ਜਹਿਰ ਕਹਿਰ ਸਵਾ ਪਹਿਰ ਨਹੀਂ ਕਹਿਣਾ। ਨਾ ਕਹਿਣਾ ਵੀ ਗੁਰਮੰਤਰ ਹੀਣ ਅਸੇ ਜੋ ਪ੍ਰਾਣੀ, ਤ੍ਰਿਗੰਤ ਜਨਮ ਭ੍ਰਸ਼ਟ ਨਹਿ, ਕੂਕਰਹ ਸੂਕਰਹ ਗਰਦਭ ਕਾਕਹ ਸਰਪਨਹ ਤੋਲ ਖਲਹ। ਇਸ ਤਰ੍ਹਾਂ ਨੀ, ਕੂਕਰਹ ਸੂਕਰਹ ਗਰਦਭ ਕਾਕ ਹੈ ਸਰਪਨਹ ਤੋਲ ਖਲ ਹੈ। ਫਿਰ ਮਹਲਾ ਉਚਾਰਨ ਦੇ ਵਿਚ ਵੀ ਮਹਲਾ ਹੋਜੂਗਾ, ਫਿਰ ਤਾਂ ਮੰਮਾ ਹਾ ਮਹਲਾ ਕਵਾਂਗੇ, ਮਹਲਾ ਤਾਂ ਕਹਿਣਾ ਨੀ। ਰਹਰਾ ਸਾਹਿਬ ਨੀ, ਫਿਰ ਤਾਂ ਰਾਰਾ ਹਾ ਰਹਰਾਸ ਹੋਊਗਾ, ਆਪਾਂ ਕਹਿੰਦੇ ਹਾਂ ਰਹਿਰਾਸ। ਫਤਿਹ ਨੀ ਕਹਿਣਾ, ਫਤਿਹ ਦਰਗਾਹ। ਇਹ ਸਾਰੇ ਨਾ ਉਚਾਰਨ ਨਹੀਂ ਤੇ ਬਦਲ ਜਾਣਗੇ, ਇਸ ਕਰਕੇ ਸਹਿਸ ਨਹੀਂ ਉਚਾਰਨ ਕਰਨਾ, ਪਹਿਰ ਨਹੀਂ ਕਹਿਣਾ, ਇਹਨੂੰ ਪਹਿਰ ਹੀ ਉਚਾਰਨ ਕਰਨਾ। ਆਠ ਪਹਿਰ ਗੁਣ ਸਾਰ ਦੇ। ਜੇ ਦਲਾਵਾਂ ਕੋਈ ਕਵੇ ਤਾਂ ਦਲਾਵਾਂ ਤਾਂ ਇੰਜ ਲੱਗਦੀਆਂ, ਪਹਿਰ ਇਉਂ ਵੀ ਨੀ ਆਪਾਂ ਬੋਲਦੇ। ਨਾ ਆਪਾਂ ਹਾਹੇ ਦੇ ਦਲਾਵਾਂ ਲਾ ਕੇ ਬੋਲਦੇ ਹਾਂ ਪਹਿਰ, ਨਾ ਪੱਪੇ ਦੇ ਦਲਾਵਾਂ ਲਾ ਕੇ ਬੋਲਦੇ ਹਾਂ ਪਹਿਰ, ਪਤਾ ਬੋਲਦੇ ਹਾਂ ਪਹਿਰ। ਇਸ ਤਰ੍ਹਾਂ ਇਹ ਸ਼ੁੱਧ ਉਚਾਰਨ ਇਹੀ ਹੈ, ਇਸੇ ਤਰ੍ਹਾਂ ਉਚਾਰਨ ਕਰਨਾ। ਆਠ ਪਹਿਰ ਗੁਣ ਸਾਰ ਦੇ, ਰੱਤੇ ਰੰਗ ਅਪਾ। ਪਾਰ ਬ੍ਰਹਮ ਸੁਖ ਸਾਗਰ, ਨਾਨਕ ਸਦ ਬਲਿਹਾਰ। ਸ੍ਰੀ ਰਾਗ ਮਹੱਲਾ ਪੰਜਵਾ, ਪੂਰਾ ਸਤਿਗੁਰ ਜੇ ਮਿਲੈ, ਪਾਈਐ ਸ਼ਬਦ ਨਿਧਾਨ, ਕਰ ਕਿਰਪਾ ਪ੍ਰਭ ਆਪਣੀ, ਜਪੀਐ ਅੰਮ੍ਰਿਤ ਨਾਮ, ਜਨਮ ਮਰਨ ਦੁੱਖ ਕਾਟੀਐ, ਲਾਗੈ ਸਹਿਜ ਧਿਆਨ, ਮੇਰੇ ਮਨ ਪ੍ਰਭ ਸਰਣਾਈ ਪਾਏ, ਹਰ ਬਿਨ ਦੂਜਾ ਕੋ ਨਹੀਂ, ਏਕੋ ਨਾਮ ਧਿਆਇ ਰਹਾਉ, ਕੀਮਤ ਕਹਿਣ ਨਾ ਜਾਈਐ, ਸਾਗਰ ਗੁਣੀ ਅਥਾਹ, ਵਡਭਾਗੀ ਮਿਲ ਸੰਗਤੀ, ਸੱਚਾ ਸ਼ਬਦ ਵਿਸਾਹ, ਕਰ ਸੇਵਾ ਸੁਖ ਸਾਗਰ ਹੈ, ਸਿਰ ਸਾਹਾ ਪਾਤ ਸਾਹ। ਪਿੱਛੇ ਸਾਹਾ ਆ ਗਿਆ ਸੀ ਬਿੰਦੀ ਨਾਲ, ਇੱਥੇ ਸਾਹਾ ਹੈ ਤਾਂ ਇੱਥੇ ਸਾਹਾ ਉਚਾਰਨ ਕਰਨਾ, ਸਿਰ ਸਾਹਾ ਪਾਤ ਸਾਹ। ਚਰਨ ਕਮਲ ਕਾ ਆਸਰਾ, ਦੂਜਾ ਨਾਹੀ ਠਾਉ। ਥੋੜਾ ਜਿਹਾ ਜਿਹੜਾ ਠਹਿਰਾ ਹੈ, ਕਾਸਰਾ ਨੀ ਕਹਿਣਾ, ਚਰਨ ਕਮਲ ਕਾ ਆਸਰਾ। ਚਰਨ ਕਮਲ ਕਾ ਆਸਰਾ, ਦੂਜਾ ਨਾਹੀ ਠਾਉ, ਮੈਂ ਧਾਰ ਤੇਰੀ ਪਾਰ ਬ੍ਰਹਮ। ਮੈਂ ਤੇ ਯਮਕ ਲਾ ਦਿੰਨੀ ਹੈ, ਮੈਂ ਧਾਰ ਤੇਰੀ ਪਾਰ ਬ੍ਰਹਮ। ਤੇਰਾ ਤਾਣ ਰਹਾਉ, ਨਿਮਾਣਿਆ ਪ੍ਰਭ ਮਾਣ ਤੂੰ। ਇਹ ਵੀ ਨਿਮਾਣਿਆ ਤੇ ਯਮਕ ਲਾ ਦਿੰਨੀ ਹੈ, ਨਿਮਾਣਿਆ ਪ੍ਰਭ ਮਾਣ ਤੂੰ। ਤੇਰਾ ਸੰਗ ਸਮਾਉ, ਹਰ ਜਪੀਐ ਆਰਾਧੀਐ, ਆਠ ਪਹਿਰ ਗੋਵਿੰਦ,
ਜੀਵ ਪ੍ਰਾਣ ਤਨ ਧਨ ਰੱਖੇ, ਕਰ ਕਿਰਪਾ ਰਾਖੀ ਜਿੰਦ। ਨਾਨਕ ਸਗਲੇ ਦੋਖ ਉਤਾਰਿਆਨ, ਪ੍ਰਭ ਪਾਰ ਬ੍ਰਹਮ ਬਖਸਿੰਦ। ਸ੍ਰੀ ਰਾਗ ਮਹੱਲਾ ਪੰਜਵਾ, ਪ੍ਰੀਤ ਲੱਗੀ ਤਿਸ ਸੱਚ ਸਿਓ, ਮਰੈ ਨ ਆਵੈ ਜਾਇ। ਨਾ ਵਿਛੋੜਿਆ ਵਿਛੋੜੇ ਵਿਛੁੜੈ, ਨਾ ਵਿਛੋੜਿਆ ਵਿਛੁੜੈ, ਸਭ ਮਹਿ ਰਹਿਆ ਸਮਾਇ। ਦੀਨ ਦਰਦ ਦੁਖ ਭੰਜਨਾ, ਸੇਵਕ ਕੈ ਸਤ ਭਾਇ। ਇਹ ਵੀ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਸੇਵਕ ਕੈ ਸਤ ਭਾਇ ਪਾਠ ਸੰਪਰਦਾ ਦੇ ਵਿਚ ਇਕੱਠਾ ਉਚਾਰਨ ਕੀਤਾ ਜਾਂਦਾ, ਉਂਜ ਲਿਖਿਆ ਵੱਖਰਾ, ਪਰੰਤੂ ਪਾਠ ਟਕਸਾਲ ਵਿਚ ਇਕੱਠਾ ਕਰਾਇਆ ਜਾਂਦਾ, ਪਦਸ਼ੀਤ ਪੋਥੀਆਂ ਦੇ ਵਿਚ ਵੱਖਰਾ ਹੈ। ਅਚਰਜ ਰੂਪ ਨਿਰੰਜਨ ਗੁਰ ਮੇਲਾਇਆ ਮਾਇ, ਗੁਰ ਮੇਲਾਇਆ ਮਾਇ, ਭਾਈ ਰੇ ਮੀਤ ਕਰਹ ਪ੍ਰਭ ਸੋਇ, ਮਾਇਆ ਮੋਹ ਪ੍ਰੀਤ ਤ੍ਰਿਗ, ਸੁਖੀ ਨਾ ਦਿਸੈ ਕੋਇ। ਰਹਾਉ ਦਾਨਾ ਦਾਤਾ ਸੀਲਵੰਤ, ਨਿਰਮਲ ਰੂਪ ਅਪਾਰ, ਸਖਾ ਸਹਾਈ ਅਤ ਵੱਡਾ, ਉੱਚਾ ਵੱਡਾ ਅਪਾਰ। ਹਾਂਜੀ, ਇਹਨੂੰ ਵੱਡਾ ਹੀ ਕਹਿਣਾ ਹੈ, ਬੜਾ ਨੀ ਕਹਿ ਦੇਣਾ ਜਾਂ ਵੱਡਾ ਨੀ ਕਹਿ ਦੇਣਾ। ਸਖਾ ਸਹਾਈ ਆਤ ਵੱਡਾ, ਉੱਚਾ ਵੱਡਾ ਅਪਾਰ। ਬਾਲਕ ਬਿਰਧ ਨਾ ਜਾਣੀਐ, ਬਾਲਕ ਬਿਰਧ ਇੱਥੇ ਠਮਕ ਲੱਗੂਗੀ, ਨਾ ਜਾਣੀਐ। ਨਿਹਚਲ ਤਿਸ ਦਰਬਾਰ, ਜੋ ਮੰਗੀਐ ਸੋਈ ਪਾਈਐ। ਨਾ ਉਹ ਬਾਲਕ ਹੈ ਨਾ ਉਹ ਬਿਰਧ ਬਜ਼ੁਰਗ ਹੈ, ਇਉਂ ਇਹਨਾਂ ਅਵਸਥਾਵਾਂ ਦੇ ਵਿਚ ਨਹੀਂ ਜਾਣਿਆ ਜਾਂਦਾ, ਗਿਣਿਆ ਨਹੀਂ ਜਾਂਦਾ। ਬਾਲਕ ਬਿਰਧ ਨਾ ਜਾਣੀਐ, ਨਿਹਚਲ ਤਿਸ ਦਰਬਾਰ। ਹਾਂਜੀ, ਦਰਬਾਰ ਇਹ ਵਾਹਵੇ ਦੇ ਨਾਲ ਹੈ, ਬੱਬੇ ਨਾਲ ਹੋਵੇ, ਦੋ ਹੀ ਉਚਾਰਨ ਹਨ, ਇੱਕ ਦਰਬਾਰ ਇੱਕ ਦਰਬਾਰ। ਜੋ ਮੰਗੀਐ ਸੋਈ ਪਾਈਐ, ਨਿਧਾਰਾ ਆਧਾਰ। ਜਿਸ ਪੇਖਤ ਕਿਲ ਵਿਖ ਹਿਰਹ, ਮਨ ਤਨ ਹੋਵੈ ਸਾਂਤ। ਇੱਕ ਮਨ ਏਕ ਧਿਆਈਐ, ਮਨ ਕੀ ਲਾਹ ਭ੍ਰਾਂਤ। ਗੁਣ ਨਿਧਾਨ ਨਵ ਤਨ ਸਦਾ, ਪੂਰਨ ਜਾ ਕੀ ਦਾਤ। ਸਦਾ ਸਦਾ ਆਰਾਧੀਐ, ਦਿਨ ਵਿਸਰਹ ਨਹੀਂ ਰਾਤ। ਜਿਨ ਕਾ ਪੂਰਬ ਲਿਖਿਆ, ਤਿਨ ਕਾ ਸਖਾ ਗੋਵਿੰਦ। ਤਨ ਮਨ ਧਨ ਅਰਪੀ ਸਭੋ, ਤਨ ਮਨ ਧਨ ਅਰਪੀ ਸਭੋ, ਤਨ ਮਨ ਧਨ ਅਰਪੀ ਸਭੋ। ਸਗਲ ਵਾਰੀਐ ਇਹ ਜਿੰਦ, ਦੇਖੈ ਸੁਣੈ ਹਦੂਰ ਸਦ। ਘਟ ਘਟ ਬ੍ਰਹਮ ਰਵਿੰਦ, ਅਕ੍ਰਿਤ ਘਣਾ ਨੂੰ ਪਾਲਦਾ। ਕ੍ਰਿਤ ਨੀ ਕਹਿਣਾ, ਅਕਿਰਤ ਘਣਾ ਨੂੰ, ਜੇ ਹੇਠਾਂ ਰਾਰਾ ਹੋਏ ਫਿਰ ਅਕ੍ਰਿਤ ਘਣਾ ਨੂੰ, ਜੇ ਰਾਰਾ ਪੂਰਾ ਤਾਂ ਅਕਿਰਤ ਘਣਾ ਨੂੰ ਪਾਲਦਾ। ਅਕਿਰਤ ਘਣਾ ਨੂੰ ਪਾਲਦਾ, ਪ੍ਰਭ ਨਾਨਕ ਸਾਧ ਬਖਸਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।